नमस्कार खबरां दे इस बुलेटिन च तुहाडा स्वागत है। मैं हाँ गीता सक्सेना। पहला पेश ने चोन विया खबरां। प्रधानमंत्री नरेंद्र मोदी दा राष्ट्र नूं संबोधन अज रात 8 बजे। कोरोना वायरस नाल जुड़े मुद्दियां अते इस बीमारी दी रोकथाम लई कीतियां गईयां तैयारियां बारे लोकां नूं जानकारी देणगे। कोरोना वायरस नाल प्रभावित ईरान तो 195 भारतीय नागरिकां नूं एक विशेष जहाज राहीं भारत लियांदा गया। पंजाब दे मुख्यमंत्री ने धार्मिक जथेबंदियां संस्थानां अते डेरियां नूं 50 तों वध लोकां दा इकट्ठ ना करन दी अपील कीती। पंजाब विच कांग्रेस वल्लों अज तों कोरोना वायरस बारे घर घर जाके जागरूकता मुहिम शुरू कीती जा रही है। दिल्ली हाई कोर्ट ने निर्भय समूहिक बलात्कार दे हत्या मामले दे दोषी मुकेश सिंह दी पटीशन खारिज कीती। कौमी जांच एजेंसी ने डरोना राही पंजाब दे सरहदी इलाकियां विच सुट्टे गए हथियारां दे मामले विच 9 दोषियां विरुद्ध मोहाली दी अदालत विच दोष पत्र दाखिल कीता। ते हुण खबरां विस्थार नाल। प्रधानमंत्री नरेंद्र मोदी कोरोना वायरस की बीमारी नाल जुड़े मुद्दियां ते देश वल्लों इस बीमारी नाल नजिठण लई कीते जा रहे यत्नां बारे अज रात 8 बजे देशवासियों नूं संबोधन करनगे। प्रधानमंत्री दे दफ्तर ने कहा है कि केंद्र सरकार वल्लों कोरोना वायरस की बीमारी नाल नजिठण लई देश अंदर कीतियां गईयां तैयारियों नूं होर मजबूत करन दे संबंध विच कल नवीं दिल्ली विच प्रधानमंत्री नरेंद्र मोदी ने एक उच्च पदरी मीटिंग की प्रधानगी कीती। भारत विच हुण तक इस बीमारी नाल पीड़ित 151 मामले सामने आए हैं जबकि विश्व विच इस बीमारी नाल पीड़ित लोगों की गिणती 2 लाख तो टप गई है अते 8,000 लोगों की मौत हुई है। इस दौरान सरकार ने CBSE अते यूनिवर्सिटी दीआं प्रीख्यावां 31 मार्च तक मुलतवी किए जाण का ऐलान किया है। प्रधानमंत्री नरेंद्र मोदी ने देशवासियों नूं भरोसा दवाया कि कोरोना वायरस के खदशे नूं वेखदिआं सरकार उन्हां दी हर संभव मदद करेगी। उन्हां देश भर तों उन्हां दे ट्विटर ते लोकां वल्लों पाए गए सुनेहां दा जवाब दिंदिआं प्रधानमंत्री ने कहा कि इस बीमारी नूं फैलण तों रोकण लई काम कर रहे लोग तारीफ दे काबिल ने। उन्हें कहा कि उन्हां दे इस काम दी शलाघा लई उन्हां कोल ज़्यादा अते ढुकवें शब्द नहीं ने। उन्हें कहा कि इह सारे यतन टीम भावना नाल काम करन दा नतीजा ने। उन्हां इक व्यक्ति दी धी नूं इटली तों वापस भारत लियाउण विच सरकार वल्लों कीते गए यत्नां दी शलाघा कीती। प्रधानमंत्री मोदी ने ओडिशा दे मुख्यमंत्री नवीन पटनायक वल्लों विदेश तों अपनी भैन दी वापसी संबंधी जानकारी सरकारी पोर्टल ते पाउण दे लई उन्हां दी तारीफ कीती अते उम्मीद जताई कि होर लोग भी नवीन पटनायक तों प्रेरणा लै के इस बीमारी नूं फैलण तों रोकण दे विच अपना योगदान पाउणगे। कोरोना वायरस नाल प्रभावित ईरान तो 195 भारतीय नागरिकां नूं कल एक विशेष जहाज राहीं राजस्थान के जैसलमेर लियांदा गया। रक्षा बुलारे कर्नल सोमबित कोश ने दस्सिया कि इन्हां लोकां नूं हवाई अड्डे तो जैसलमेर विच बनाए गए निगरानी केंद्र विच लजाया गया है। उन्हां दस्सिया कि जैसलमेर विच फौजी मैडिकल कैंप विच रखे गए विदेशां तो लियांदे गए नागरिकां दी गिणती 484 हो गई है। उन्हें कहा कि इस निगरानी केंद्र विच रखे गए सारे ही लोगों की सेहत ठीक है तो उन्हां नूं हर तरह की सहूलत मुहैया करवाई जाएगी। कोरोना वायरस बारे पंजाब सरकार वल्लों अज तो घरों घरी जाके लोगों नूं जागरूक करने लिए विशेष मुहिम चलाई जा रही है। इस तो पहला कल पंजाब के मुख्यमंत्री कैप्टन अमरिंदर सिंह ने सेहत अते होर संबंधित विभागों नाल वख-वख समीक्षा मीटिंगां कीतियां। उन्हें कहा कि भावें पंजाब विच कोरोना वायरस की पुष्टि वाला सिर्फ एक केस है अते पंजाब हुण तक कोरोना वायरस तो सुरक्षित है पर जिस तरह विश्व दे विच कोरोना महामारी फैल रही है इस दे मद्देनज़र असी अवेसले नहीं हो सकते। लड़ीवार समीक्षा मीटिंगां तों बाद मुख्यमंत्री कैप्टन अमरिंदर सिंह ने धार्मिक जथेबंदियां अते डेरा मुखियां नूं अपील की कि उह इन्हां थावां ते इकट्ठ 50 व्यक्तियों तों वध ना होण देण। मुख्यमंत्री ने कहा कि उन्हां दी सरकार कोरोना वायरस नूं अगों फैलण तों रोकण लई सारे ही संभव कदम चुक रही है। उन्हां दस्सिया कि कोरोना वायरस नाल पीड़ित मुल्कां दा सफ़र करके आ रहे लोगों की सख्त निगरानी की जा रही है अते हुण तक शक्की मरीजों के 116 टैसट किए गए। मुख्यमंत्री ने कहा कि उन्हां दी सरकार स्कूली विद्यार्थियों नूं उन्हां दे घर विच ही मिड डे भोजन मुहैया कराउण लई तैयार है जां फिर मिड डे मील दे लई उन्हां दे खात्यां विच पैसे पाए जा सकते हैं पर अजे कोई किसी पास्यों भी अजिही कोई मंग नहीं आई। मुख्यमंत्री ने सूबे विच डाक्टरां अते होर मैडिकल अते पैरामैडिकल स्टाफ वल्लों कोरोना वायरस दे टाकरे लई दित्तियां जा रहीयां सेवावां दी शलाघा कीती। मुख्यमंत्री ने दस्सिया कि इस वेले सूबे विच कोई 1700 वक्रे
ਬੈੱਡ ਮੁਹੱਈਆ ਕਰਵਾਏ ਗਏ ਨੇ ਅਤੇ ਰਾਜਪੁਰਾ ਦਾ ਗਿਆਨ ਸਾਗਰ ਮੈਡੀਕਲ ਹੋਸਟਲ ਪੂਰਨ ਤੌਰ ਤੇ ਇਸ ਮਕਸਦ ਦੇ ਲਈ ਰੱਖਿਆ ਗਿਆ ਹੈ। ਦਿੱਲੀ ਹਾਈ ਕੋਰਟ ਨਿਰਭਯਾ ਸਮੂਹਿਕ ਬਲਾਤਕਾਰ ਅਤੇ ਹੱਤਿਆ ਮਾਮਲੇ ਦੇ ਇੱਕ ਦੋਸ਼ੀ ਮੁਕੇਸ਼ ਸਿੰਘ ਦੀ ਉਸ ਪਟੀਸ਼ਨ ਨੂੰ ਖਾਰਜ ਕਰ ਦਿੱਤਾ ਹੈ ਜਿਸ ਦੇ ਵਿੱਚ ਉਸਨੇ ਕਿਹਾ ਸੀ ਕਿ 16 ਦਸੰਬਰ 2012 ਦੇ ਵਿੱਚ ਨਿਰਭਯਾ ਕਾਂਡ ਵਾਲੇ ਦਿਨ ਉਹ ਦਿੱਲੀ ਵਿੱਚ ਮੌਜੂਦ ਨਹੀਂ ਸੀ। ਜਸਟਿਸ ਬ੍ਰਿਜੇਸ਼ ਸੇਠੀ ਨੇ ਕਿਹਾ ਕਿ ਜਿਸ ਤਰ੍ਹਾਂ ਇਸ ਮਾਮਲੇ ਦੇ ਇੱਕ ਹੋਰ ਦੋਸ਼ੀ ਰਾਮ ਸਿੰਘ ਨੇ ਦਲੀਲ ਦਿੱਤੀ ਸੀ ਕਿ ਜਿਸ ਬੱਸ ਵਿੱਚ ਇਹ ਕਾਂਡ ਹੋਇਆ ਸੀ ਉਹ ਉਸ ਬੱਸ ਨੂੰ ਨਹੀਂ ਚਲਾ ਰਿਹਾ ਸੀ ਕਿਉਂ ਜੋ ਉਹ ਇੱਕ ਦਿਵਿਆਂਗ ਸੀ। ਵਾਂਗ ਹੀ ਮੁਕੇਸ਼ ਸਿੰਘ ਦੀਆਂ ਇਹਨਾਂ ਦਲੀਲਾਂ ਵਿੱਚ ਕੋਈ ਤੱਥ ਨਹੀਂ ਹੈ ਕਿ ਉਸ ਉੱਪਰ ਜੇਲ੍ਹ ਵਿੱਚ ਜ਼ੁਰਮ ਢਾਹੇ ਗਏ ਸਨ। ਉਹਨੇ ਕਿਹਾ ਕਿ ਇਹਨਾਂ ਸਾਰੀਆਂ ਦਲੀਲਾਂ ਫਾਂਸੀ ਦੇ ਵਿੱਚ ਦੇਰੀ ਦੇ ਮਕਸਦ ਦੇ ਨਾਲ ਦਿੱਤੀਆਂ ਜਾ ਰਹੀਆਂ ਨੇ। ਹਾਈ ਕੋਰਟ ਨੇ ਕਿਹਾ ਕਿ ਜੇਕਰ ਮੁਕੇਸ਼ ਉੱਪਰ ਜੇਲ੍ਹ ਵਿੱਚ ਜ਼ੁਰਮ ਢਾਏ ਗਏ ਸਨ ਤਾਂ ਉਸ ਕੋਲ ਇਸ ਮੁੱਦੇ ਨੂੰ ਉਠਾਉਣ ਦੇ ਵਧੇਰੇ ਮੌਕੇ ਸਨ, ਵਿਸ਼ੇਸ਼ ਤੌਰ 'ਤੇ ਉਸ ਵੇਲੇ ਜਦੋਂ ਉਸ ਦੇ ਰਿਸ਼ਤੇਦਾਰ ਉਸ ਨਾਲ ਜੇਲ੍ਹ ਵਿੱਚ ਮੁਲਾਕਾਤ ਕਰਨ ਲਈ ਆਉਂਦੇ ਸਨ। ਹਾਈ ਕੋਰਟ ਨੇ ਕਿਹਾ ਕਿ ਇਸ ਪੜਾਅ 'ਤੇ ਆ ਕੇ ਅਜਿਹੀਆਂ ਦਲੀਲਾਂ ਪੇਸ਼ ਕਰਨੀਆਂ ਕਾਰਵਾਈ ਨੂੰ ਲਟਕਾਉਣਾ ਹੈ। ਉਹਨਾਂ ਕਿਹਾ ਕਿ ਇਹ ਮੁੱਦੇ ਢੁਕਵੇਂ ਮੌਕੇ 'ਤੇ ਉਠਾਏ ਜਾਣੇ ਚਾਹੀਦੇ ਸਨ ਅਤੇ ਹੁਣ ਇਹਨਾਂ ਮੁੱਦਿਆਂ ਨੂੰ ਫਾਂਸੀ ਦੀ ਸਜ਼ਾ ਵਿੱਚ ਦੇਰੀ ਦੇ ਮਕਸਦ ਨਾਲ ਉਠਾਇਆ ਜਾ ਰਿਹਾ ਹੈ। ਜ਼ਿਕਰਯੋਗ ਇਹ ਕਿ 5 ਮਾਰਚ ਨੂੰ ਇੱਕ ਹੇਠਲੀ ਅਦਾਲਤ ਵੱਲੋਂ ਨਿਰਭਯਾ ਸਮੂਹਿਕ ਬਲਾਤਕਾਰ ਅਤੇ ਹੱਤਿਆ ਮਾਮਲੇ ਦੇ 4 ਦੋਸ਼ੀਆਂ ਮੁਕੇਸ਼ ਸਿੰਘ, ਪਵਨ ਗੁਪਤਾ, ਵਿਨੇ ਸ਼ਰਮਾ ਅਤੇ ਅਕਸ਼ਿਆ ਸਿੰਘ ਨੂੰ 20 ਮਾਰਚ ਯਾਨੀ ਭਲਕੇ ਸਵੇਰੇ 5:30 ਵਜੇ ਫਾਂਸੀ ਦਿੱਤੇ ਜਾਣ ਦੇ ਵਾਰੰਟ ਜਾਰੀ ਕੀਤੇ ਗਏ ਸਨ। ਇਸੇ ਦੌਰਾਨ ਨਿਰਭਯਾ ਮਾਮਲੇ ਦੇ 4 ਦੋਸ਼ੀਆਂ ਦੇ ਵਕੀਲ ਨੇ ਦਿੱਲੀ ਦੀ ਸੈਸ਼ਨ ਅਦਾਲਤ ਦੇ ਵਿੱਚ ਇਹਨਾਂ ਦੀ ਮੌਤ ਦੀ ਸਜ਼ਾ ਰੋਕਣ ਸੰਬੰਧੀ ਪਟੀਸ਼ਨ ਦਾਇਰ ਕੀਤੀ ਜਿਸ ਵਿੱਚ ਕਿਹਾ ਗਿਆ ਹੈ ਕਿ ਇੱਕ ਦੋਸ਼ੀ ਦੀ ਰਹਿਮ ਦੀ ਅਪੀਲ ਅਜੇ ਲੰਬੀ ਤੇ ਇਸ ਲਈ ਇਹਨਾਂ ਨੂੰ 20 ਮਾਰਚ ਨੂੰ ਫਾਂਸੀ ਨਹੀਂ ਦਿੱਤੀ ਜਾ ਸਕਦੀ। ਵਧੀਕ ਸੈਸ਼ਨ ਜੱਜ ਧਰਮਿੰਦਰ ਰਾਣਾ ਨੇ ਤਿਹਾੜ ਜੇਲ੍ਹ ਦੇ ਪ੍ਰਸ਼ਾਸਨ ਅਤੇ ਪੁਲਿਸ ਨੂੰ ਨੋਟਿਸ ਜਾਰੀ ਕਰਦਿਆਂ ਕਿਹਾ ਕਿ ਇਸ ਮਾਮਲੇ ਦੀ ਸੁਣਵਾਈ ਅੱਜ ਕੀਤੀ ਜਾਵੇਗੀ। ਦੋਸ਼ੀ ਅਕਸ਼ਿਆ ਸਿੰਘ ਨੇ ਰਾਸ਼ਟਰਪਤੀ ਰਾਮਨਾਥ ਕੋਵਿੰਦ ਕੋਲ ਵੀ ਦੂਜੀ ਵਾਰ ਰਹਿਮ ਦੀ ਅਪੀਲ ਲਾਈ ਹੈ। ਸੁਪਰੀਮ ਕੋਰਟ ਨੇ ਮੱਧ ਪ੍ਰਦੇਸ਼ ਦੇ ਸਾਬਕਾ ਮੁੱਖ ਮੰਤਰੀ ਸ਼ਿਵਰਾਜ ਸਿੰਘ ਚੌਹਾਨ ਦੀ ਕਾਂਗਰਸ ਦੇ 16 ਬਾਗੀ ਵਿਧਾਇਕਾਂ ਨੂੰ ਜੱਜਾਂ ਦੇ ਚੈਂਬਰ ਵਿੱਚ ਪੇਸ਼ ਕਰਨ ਦੀ ਤਜਵੀਜ਼ ਨਾਲ ਸਹਿਮਤ ਨਾ ਹੁੰਦਿਆਂ ਕਿਹਾ ਕਿ ਇਹ ਵਿਧਾਇਕਾਂ 'ਤੇ ਨਿਰਭਰ ਕਰਦਾ ਹੈ ਕਿ ਉਹ ਵਿਧਾਨ ਸਭਾ ਵਿੱਚ ਜਾਣ ਨਾ ਜਾਣ, ਪਰ ਉਹਨਾਂ ਨੂੰ ਬੰਦੀ ਬਣਾ ਕੇ ਨਹੀਂ ਰੱਖਿਆ ਜਾ ਸਕਦਾ। ਜਸਟਿਸ ਡੀ ਵਾਈ ਚੰਦਰਚੂੜ ਅਤੇ ਜਸਟਿਸ ਹੇਮੰਤ ਗੁਪਤਾ ਅਤੇ ਅਦਾਲਤ ਬੈਂਚ ਨੇ ਕਿਹਾ ਕਿ ਅਦਾਲਤ ਵਿਧਾਨ ਸਭਾ ਦੇ ਰਸਤੇ ਵਿੱਚ ਨਹੀਂ ਆਵੇਗੀ ਕਿ ਕਿਸ ਪਾਰਟੀ ਨੂੰ ਸਦਨ ਦਾ ਭਰੋਸਾ ਹਾਸਲ ਹੈ, ਪਰ ਇਸ ਗੱਲ ਨੂੰ ਜ਼ਰੂਰ ਯਕੀਨੀ ਬਣਾਇਆ ਜਾਵੇਗਾ ਕਿ ਬਾਕੀ ਵਿਧਾਇਕ ਸੁਤੰਤਰ ਤੌਰ 'ਤੇ ਆਪਣੇ ਹੱਕ ਦਾ ਇਸਤੇਮਾਲ ਕਰ ਸਕਣ। ਅਦਾਲਤ ਨੇ ਕਿਹਾ ਕਿ ਇਹ ਗੱਲ ਵਿਧਾਇਕਾਂ 'ਤੇ ਨਿਰਭਰ ਕਰਦੀ ਹੈ ਕਿ ਉਹ ਪਾਰਟੀ ਵੱਲੋਂ ਜਾਰੀ ਕੀਤੇ ਗਏ ਵਿਪ ਦੀ ਪਾਲਣਾ ਕਰਦਿਆਂ ਵਿਧਾਨ ਸਭਾ ਵਿੱਚ ਜਾਣਾ ਚਾਹੁੰਦੇ ਨੇ ਜਾਂ ਨਹੀਂ, ਪਰ ਜਦੋਂ ਉਹਨਾਂ ਨੂੰ ਬੰਦੀ ਬਣਾਏ ਜਾਣ ਦਾ ਇਲਜ਼ਾਮ ਲਗਾਇਆ ਗਿਆ ਹੈ ਤਾਂ ਸਾਨੂੰ ਇਹ ਵੇਖਣਾ ਪਵੇਗਾ ਕਿ ਉਹ ਆਪਣੇ ਹੱਕ ਦਾ ਸੁਤੰਤਰ ਤੌਰ 'ਤੇ ਇਸਤੇਮਾਲ ਕਰ ਸਕਣ। ਇਸ ਮੁੱਦੇ 'ਤੇ ਸੁਪਰੀਮ ਕੋਰਟ ਵਿੱਚ ਅੱਜ ਵੀ ਸੁਣਵਾਈ ਜਾਰੀ ਰਹੇਗੀ। ਕੌਮੀ ਜਾਂਚ ਏਜੰਸੀ NIA ਨੇ ਡਰੋਨਾਂ ਰਾਹੀਂ ਪੰਜਾਬ ਦੇ ਸਰਹੱਦੀ ਇਲਾਕਿਆਂ ਵਿੱਚ ਸੁੱਟੇ ਗਏ ਹਥਿਆਰਾਂ ਦੇ ਮਾਮਲੇ ਵਿੱਚ ਖਾਲਿਸਤਾਨ ਲਿਬਰੇਸ਼ਨ ਫੋਰਸ ਨਾਲ ਸੰਬੰਧਿਤ 9 ਦੋਸ਼ੀਆਂ ਵਿਰੁੱਧ ਮੋਹਾਲੀ ਦੀ ਇੱਕ ਅਦਾਲਤ ਵਿੱਚ ਕੱਲ੍ਹ ਦੋਸ਼ ਪੱਤਰ ਦਾਖਲ ਕਰ ਦਿੱਤਾ। ਜਿਨ੍ਹਾਂ ਦੋਸ਼ੀਆਂ ਵਿਰੁੱਧ ਦੋਸ਼ ਪੱਤਰ ਦਾਖਲ ਕੀਤਾ ਗਿਆ ਹੈ ਉਹਨਾਂ ਵਿੱਚ ਆਕਾਸ਼ਦੀਪ ਸਿੰਘ, ਬਲਵੰਤ ਸਿੰਘ, ਹਰਭਜਨ ਸਿੰਘ, ਬਲਵੀਰ ਸਿੰਘ, ਮਾਨ ਸਿੰਘ, ਗੁਰਦੇਵ ਸਿੰਘ, ਸ਼ੁਭਦੀਪ ਸਿੰਘ, ਸਾਜਨਪ੍ਰੀਤ ਸਿੰਘ ਅਤੇ ਰੋਮਨਦੀਪ ਸਿੰਘ ਸ਼ਾਮਲ ਨੇ। ਇਹਨਾਂ ਵਿਰੁੱਧ ਤਮਾਕਾ ਖੇਜ ਸਮੱਗਰੀ ਐਕਟ ਦੀ ਧਾਰਾ 4 ਅਤੇ 5 ਅਧੀਨ ਮੋਹਾਲੀ ਦੀ NIA ਦੇ ਵਿਸ਼ੇਸ਼ ਜੱਜ ਕਰੁਨੇਸ਼ ਦੀ ਅਦਾਲਤ ਦੇ ਵਿੱਚ ਦੋਸ਼ ਪੱਤਰ ਦਾਖਲ ਕੀਤਾ ਗਿਆ ਹੈ। ਪੰਜਾਬ ਪੁਲਿਸ ਦੇ ਸਪੈਸ਼ਲ ਆਪਰੇਸ਼ਨ ਸੈੱਲ ਅੰਮ੍ਰਿਤਸਰ ਵੱਲੋਂ ਇਹ ਮਾਮਲਾ ਦਰਜ ਕੀਤਾ ਗਿਆ ਸੀ। NIA ਮੁਤਾਬਿਕ ਖਾਲਿਸਤਾਨ ਲਿਬਰੇਸ਼ਨ ਫੋਰਸ ਦੇ ਮੁਖੀ ਰਣਜੀਤ ਸਿੰਘ ਉਫ ਨੀਟਾ ਅਤੇ ਗੁਰਮੀਤ ਸਿੰਘ ਉਫ ਬੱਗਾ ਦੀ ਮਿਲੀ ਭੁਗਤ ਨਾਲ ਸਰਹੱਦ ਪਾਰੋਂ ਆਏ ਡਰੋਨਾਂ ਰਾਹੀਂ ਹਥਿਆਰ, ਗੋਲਾ ਬਾਰੂਦ ਅਤੇ ਨਕਲੀ ਭਾਰਤੀ ਕਰੰਸੀ ਦੀਆਂ ਖੇਪਾਂ ਪੰਜਾਬ ਵਿੱਚ ਸੁੱਟੀਆਂ ਗਈਆਂ ਸਨ। ਬੁਲੇਟਿਨ ਦੇ ਅਖੀਰ ਵਿੱਚ ਚੋਣਵੀਆਂ ਖਬਰਾਂ ਇੱਕ ਵਾਰ ਫਿਰ ਤੋਂ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦਾ ਰਾਸ਼ਟਰ ਨੂੰ ਸੰਬੋਧਨ ਅੱਜ ਰਾਤ 8 ਵਜੇ। ਕੋਰੋਨਾ ਵਾਇਰਸ ਨਾਲ ਜੁੜੇ ਮੁੱਦਿਆਂ ਅਤੇ ਇਸ ਬਿਮਾਰੀ ਦੀ ਰੋਕਥਾਮ ਲਈ ਕੀਤੀਆਂ ਗਈਆਂ ਤਿਆਰੀਆਂ ਬਾਰੇ ਲੋਕਾਂ ਨੂੰ ਜਾਣਕਾਰੀ ਦੇਣਗੇ। ਕੋਰੋਨਾ ਵਾਇਰਸ ਨਾਲ ਪ੍ਰਭਾਵਿਤ ਈਰਾਨ ਤੋਂ 195 ਭਾਰਤੀ ਨਾਗਰਿਕਾਂ ਨੂੰ ਇੱਕ ਵਿਸ਼ੇਸ਼ ਜਹਾਜ਼ ਰਾਹੀਂ ਭਾਰਤ ਲਿਆਂਦਾ ਗਿਆ। ਪੰਜਾਬ ਦੇ ਮੁੱਖ ਮੰਤਰੀ ਨੇ ਧਾਰਮਿਕ ਜਥੇਬੰਦੀਆਂ, ਸੰਸਥਾਨਾਂ ਅਤੇ ਡੇਰਿਆਂ ਨੂੰ ਪੰਜਾਬ ਤੋਂ ਵੱਧ ਲੋਕਾਂ ਦਾ ਇਕੱਠ ਨਾ ਕਰਨ ਦੀ ਅਪੀਲ ਕੀਤੀ। ਪੰਜਾਬ ਵਿੱਚ ਸਰਕਾਰ ਵੱਲੋਂ ਅੱਜ ਤੋਂ ਕੋਰੋਨਾ ਵਾਇਰਸ ਬਾਰੇ ਘਰ ਘਰ ਜਾ ਕੇ ਜਾਗਰੂਕਤਾ ਮੁਹਿੰਮ ਸ਼ੁਰੂ ਕੀਤੀ ਜਾ ਰਹੀ ਹੈ। ਦਿੱਲੀ ਹਾਈ ਕੋਰਟ ਨੇ ਨਿਰਭਯਾ ਸਮੂਹਿਕ ਬਲਾਤਕਾਰ ਤੇ ਹੱਤਿਆ ਮਾਮਲੇ ਦੇ ਦੋਸ਼ੀ ਮੁਕੇਸ਼ ਸਿੰਘ ਦੀ ਪਟੀਸ਼ਨ ਖਾਰਜ ਕੀਤੀ।
ਕੌਮੀ ਜਾਂਚ ਏਜੰਸੀ ਨੇ ਡਰੋਨਾਂ ਰਾਹੀਂ ਪੰਜਾਬ ਦੇ ਸਰਹੱਦੀ ਇਲਾਕਿਆਂ ਵਿੱਚ ਸੁੱਟੇ ਗਏ ਹਥਿਆਰਾਂ ਦੇ ਮਾਮਲੇ ਵਿੱਚ 9 ਦੋਸ਼ੀਆਂ ਵਿਰੁੱਧ ਮੋਹਾਲੀ ਦੀ ਅਦਾਲਤ ਵਿੱਚ ਦੋਸ਼ ਪੱਤਰ ਦਾਖਲ ਕੀਤਾ। ਇਸ ਦੇ ਨਾਲ ਹੀ ਖਬਰਾਂ ਦਾ ਇਹ ਬੁਲੇਟਿਨ ਖਤਮ ਹੁੰਦਾ ਹੈ। ਇਜਾਜ਼ਤ ਦਿਓ, ਨਮਸਕਾਰ।